सतगुर की सेवा सफल है, सतगुर की सेवा सफल है। जे को करे चित लाए, जे को करे चित लाए, सतगुर की सेवा सफल है, सतगुर की सेवा सफल है। जे को करे चित लाए, जे को करे चित लाए, मन चिंदिया फल पावना, हमें वे चों जाए। मन चिंदिया फल पावना, हमें वे चों जाए, हमें वे चों जाए, हमें वे चों जाए। सतगुर की सेवा सफल है, सतगुर की सेवा सफल है। जे को करे चित लाए, जे को करे चित लाए, बंधन तोड़े मुक्त होए, बंधन तोड़े मुक्त होए, सच्चे रहे समाए, सच्चे रहे समाए। इस जग में नाम लभ है, इस जग में नाम लभ है, गुरमुख वसे मन आए, गुरमुख वसे मन आए, गुरमुख वसे मन आए, गुरमुख वसे मन आए। सतगुर की सेवा सफल है, सतगुर की सेवा सफल है। जे को करे चित लाए, जे को करे चित लाए, मन चंदिया फल पावना, हमें वे चों जाए। मन चिंदिया फल पावना, हमें वे चों जाए, हमें वे चों जाए, हमें वे चों जाए। सतगुर की सेवा सफल है, सतगुर की सेवा सफल है। जे को करे चित लाए, जे को करे चित लाए,
नानक जो गुर सेवे अपना। नानक जो गुर सेवे अपना। हाँ तिन बलहार नानक जो गुर सेवे अपना। हाँ तिन बलहार जाऊं। हाँ तिन बलहार जाऊं। हाँ तिन बलहार जाऊं। सतगुर की सेवा सफल है। सतगुर की सेवा सफल है। जे को करे चित लाए। जे को करे चित लाए। मन चिंदिया फल पावना। हमें वे चों जाए। मन चिंदिया फल पावना। हमें वे चों जाए। हमें वे चों जाए। हमें वे चों जाए। सतगुर की सेवा सफल है। सतगुर की सेवा सफल है। जे को करे चित लाए। जे को करे चित लाए। सतगुर की सेवा सफल है। जे को करे चित लाए। मन चिंदिया फल पावना। हमें विचों जाए। सतगुर की सेवा सफल है। सतगुर बख्शिश कर देने सेवा सफल है। पर किदा जे को करे चित लाए। चित ला के कोई सेवा कर दो ता सफल है। जिहड़े चित ला के करदे ने उन्हां दी सेवा सफल है। ते जिन्हां दी सेवा सफल है मन चिंदिया फल पावण। हौमे विचों जाए। कोई संसारी फल लभदा है। कोई संसारी सुख लभदा है। कोई परमात्मा नूं लभदा है। पर जीव दे अंदर हौमे ना होवे। सतगुर बख्शिशां करदे ने पर सेवा मन चित करके हो। जड़ी हथी सेवा है सब तो उत्तम। किसी की खिदमत करनी टहल करनी संगत की सेवा करनी। गुर सेवा तपा सिर तप सार। हर जियो मन वसै सब दुख विसारण हार। सब तो उत्तम है हथी सेवा कर। पर सेवा होवे किदां दी। सतगुर बख्शिश करदे ने सेवा विच स्वार्थ ना हो। सेवा गर्त होए नह कामी। सेवा करत होए नह कामी। तिसको होत परापत स्वामी। सेवा जीव कादे लई करदा। सतगुर दियां खुशियां लैण। किते मैं भी सेवा करदा करदा सतगुर दी नजर चढ़ जां।
ਜੇ ਉਹਦੀ ਨਜ਼ਰ ਵਿੱਚ ਹੋਵਾਂਗੇ ਤੇ ਨਦਰੀ ਨਦਰ ਨਿਹਾਲ ਕਰ ਦੇਣਗੇ, ਤਾਂ ਹੀ ਜੀਵ ਸੇਵਾ ਕਰਦਾ। ਸਵਾਮੀ ਉਹਨੂੰ ਪ੍ਰਾਪਤ ਹੁੰਦਾ ਹੈ ਜਿਹਦੇ ਸੇਵਾ ਵਿੱਚ ਸਵਾਰਥ ਨਾ ਹੋਵੇ। ਇਹ ਨਹੀਂ ਗੁਰੂ ਘਰ ਕੋਈ ਪੱਖਿਆਂ ਦੀ ਸੇਵਾ ਕੀਤੀ ਹੈ ਤੇ ਸਾਰੇ ਪਰਾਂ ਤੇ ਨਾਂ ਲਿਖਦੀ ਹੈ, ਬਰਤਨਾਂ ਤੇ ਨਾਂ ਲਿਖਦੀ ਹੈ। ਜਿਹਨੇ ਆਪਣਾ ਆਪ ਗਵਾਇਆ, ਧਨ ਦੀ ਸੇਵਾ ਹੈ, ਤਨ ਦੀ ਸੇਵਾ ਹੈ, ਮਨ ਦੀ ਸੇਵਾ। ਸਤਿਗੁਰ ਕਹਿੰਦੇ ਨੇ ਤਨ ਦੀ ਸੇਵਾ ਫਿਰ ਕਿਹੋ ਜੀ ਹੈ? ਪੱਖਾ ਫੇਰੀ ਪਾਣੀ ਢੋਵਾ, ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੇ ਪੀਸਣ ਪੀਸ ਕਮਾਵਾਂ। ਸਤਿਗੁਰਾਂ ਨੂੰ ਪੱਖਾ ਚੱਲਣਾ, ਸੰਗਤ ਲਈ ਪਾਣੀ ਢੋ ਲਈਏ, ਸੰਗਤ ਲਈ ਜਲ ਪਾਣੀ ਤਿਆਰ ਕਰ ਲਈਏ, ਆਟਾ ਗੁੰਨ ਲਈ। ਤਨ ਨਾਲ ਸੇਵਾ, ਤਨ ਕਦੀ ਥੱਕਦਾ ਨਹੀਂ ਸਤਿਗੁਰ ਦੀ ਸੇਵਾ ਕਰਕੇ। ਤਨ ਨਾਲ ਸੇਵਾ ਕਰਾਂਗੇ ਫਿਰ ਪਿਆਰ ਬਣੇ। ਭਾਈ ਗੁਰਦਾਸ ਜੀ ਕਹਿੰਦੇ ਨੇ ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਕਹਿੰਦੇ ਜਿਹੜੇ ਸੇਵਾ ਹੀ ਨਹੀਂ ਕਰਦੇ ਉਹਨਾਂ ਦੇ ਹੱਥ ਪੈਰ ਤ੍ਰਿਗ ਨੇ ਨਿਹਫਲ। ਕੀ ਕਰਨਾ ਇਹੋ ਜਿਹੇ ਹੱਥਾਂ ਪੈਰਾਂ ਨੂੰ ਜਿਨ੍ਹਾਂ ਨੇ ਕਦੀ ਸੇਵਾ ਹੀ ਨਹੀਂ ਕੀਤੀ। ਜਦ ਤਨ ਨਾਲ ਸੇਵਾ ਕਰੇਗਾ ਫਿਰ ਮਨ ਨਾਲ ਸੇਵਾ ਕਰਨ ਦੀ ਆਪੇ ਜਾਚ ਆ ਜਾਏਗੀ। ਤੇ ਮਨ ਨਾਲ ਸਤਿਗੁਰ ਕਹਿੰਦੇ ਨੇ ਕਿੱਦਾਂ ਦੀ ਸੇਵਾ ਹੋਵੇ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੈ ਭਾਈ। ਤਨ ਦੀ ਸੇਵਾ, ਮਨ ਦੀ ਸੇਵਾ ਤੇ ਧਨ ਦੀ ਸੇਵਾ। ਧਨ ਦੀ ਸੇਵਾ ਵਿੱਚ ਸਤਿਗੁਰ ਬਖਸ਼ਿਸ਼ ਕਰਦੇ ਨੇ, ਜੋ ਤੈਨੂੰ ਸਤਿਗੁਰ ਨੇ ਦਿੱਤਾ ਹੈ ਉਹਦੇ ਵਿੱਚੋਂ ਪੁੰਨ ਦਾਨ ਵੀ ਕਰ, ਕਿਸੇ ਗਰੀਬ ਲੋੜਵੰਦ ਨੂੰ ਦੇ ਦੇ। ਗੁਰੂ ਘਰ ਸੇਵਾ ਕਰ ਲਾ, ਜੋ ਸਤਿਗੁਰ ਤੈਨੂੰ ਦਿੰਦਾ ਹੈ ਉਹਦੇ ਵਿੱਚੋਂ ਗੁਰੂ ਘਰ ਵੀ ਸੇਵਾ ਕਰ ਲਾ, ਜਾਂ ਲੋੜਵੰਦ ਲਈ ਸੇਵਾ ਕਰ ਲਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਨੇ ਕਾਲ ਖਾਏ ਕਿਛ ਹੱਥੋਂ ਦੇਹੇ, ਨਾਨਕ ਰਾਹ ਪਛਾਣੇ ਸੇ। ਕੁਝ ਕਾਲ ਕਰ ਤੇ ਜੇ ਕਿਸੇ ਗਰੀਬ ਕੋਲੋਂ ਖਾ ਕੇ ਤੇ ਗੁਰੂ ਘਰ ਫਿਰ ਸੇਵਾ ਕਰੇਗਾ, ਇਹ ਤੇਰੀ ਕੋਈ ਧਨ ਦੀ ਸੇਵਾ ਨਹੀਂ ਹੈ। ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਸੇਵਾ ਕਰ, ਉਹਨੂੰ ਸੇਵਾ ਕਹਿੰਦੇ ਨੇ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀ ਜੈ ਆਪ ਗਵਾਏ, ਸ਼ਬਦ ਮਿਲੇ ਤਾਂ ਹਰ ਮਿਲੇ, ਸੇਵਾ ਪਵੇ ਸਭ ਥਾਏ, ਗੁਰ ਪੀਰਾਂ ਕੀ ਚੱਕਰੀ, ਮਹਾਕਰੜੀ ਸੁਖ ਸਾਰ। ਔਖਾ ਬੜਾ ਕਾਰਜ, ਔਖਾ ਬੜਾ। ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਆਏ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਹੱਥ ਵਿੱਚ ਟਕਾ ਹੈ ਤੇ ਭਾਈ ਲਹਿਣੇ ਨੂੰ ਪੁੱਛਦੇ ਨੇ, ਲਹਿਣਿਆ ਸਾਡੀ ਮੁੱਠੀ ਵਿੱਚ ਕੀ ਹੈ? ਭਾਈ ਲਹਿਣੇ ਨੇ ਹੱਥ ਜੋੜ ਲਏ, ਕਹਿੰਦੇ ਮਹਾਰਾਜ ਬੁੱਧੀ ਥੋੜ੍ਹੀ ਹੈ, ਤੁਛ ਬੁੱਧੀ। ਜਿੱਥੋਂ ਤੱਕ ਆਪ ਜੀ ਨੇ ਸੋਝੀ ਬਖਸ਼ੀ ਹੈ, ਇੰਝ ਲੱਗਦਾ ਹੈ ਜਿਵੇਂ ਆਪ ਦੀ ਮੁੱਠੀ ਵਿੱਚ ਸਾਰਾ ਬ੍ਰਹਿਮੰਡ ਹੀ ਹੋਵੇ। ਕਉ ਸਤਨਾਮ ਸ਼੍ਰੀ ਵਾਹਿਗੁਰੂ। ਪਿਆਰ ਵਿੱਚ ਸੇਵਾ ਕਰ ਕਰਕੇ ਸਤਿਗੁਰ ਨੇ ਸੋਝੀਆਂ ਦੇ ਦਿੱਤੀ। ਕਹਿੰਦੇ ਇੱਕ ਵਾਰ ਅੱਧੀ ਰਾਤ ਨੂੰ ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ, ਭਾਈ ਲੈਣਿਆ ਕਿੰਨਾ ਸਮਾਂ ਹੋਇਆ?
ਹੱਥ ਜੋੜ ਕੇ ਕਿਹਾ, ਮਹਾਰਾਜ ਜੀ ਜਿੰਨੀ ਰਾਤ ਨਿਕਲ ਗਈ ਹੈ ਆਪ ਦੀ ਬਖਸ਼ਿਸ਼ ਨਾਲ ਨਿਕਲ ਗਈ ਹੈ, ਜਿਹੜੀ ਬਾਕੀ ਰਹਿ ਗਈ ਉਹ ਆਪ ਦੀ ਕਿਰਪਾ ਨਾਲ ਨਿਕਲ ਜਾਏਗੀ। ਸਮਾਂ ਆਪ ਹੀ ਬਣਾਉਣ ਵਾਲੇ ਹੋ, ਆਪੇ ਦਿਨ ਬਣਾਉਣ ਵਾਲੇ ਹੋ ਅਤੇ ਆਪੇ ਰਾਤ ਬਣਾਉਣ ਵਾਲੇ ਹੋ, ਸਾਰਾ ਸਮਾਂ ਹੀ ਆਪ ਜੀ ਦੇ ਹੱਥ ਵਿੱਚ। ਇਹ ਸੇਵਾ ਹੈ, ਗੁਰੂ ਦੀ ਸੇਵਾ ਕਰਕੇ ਪਿਆਰ ਵਿੱਚ ਰਹਿਣਾ, ਭਾਉ ਵਿੱਚ ਰਹਿਣਾ। ਹਸਤੀ ਸਿਰ ਜਿਉਂ ਅੰਕਸ ਹੈ, ਅਹਿਰਨ ਜਿਉਂ ਸਿਰ ਦੇ, ਮਨ ਤਨ ਆਗੇ ਰੱਖ ਕੇ ਉੱਪੀ ਸੇਵ ਕਰੇ। ਆਪਣਾ ਮਨ ਤੇ ਤਨ ਗੁਰੂ ਅੱਗੇ ਰੱਖ ਦੇਵੇ ਤੇ ਫਿਰ ਸੇਵਾ ਕਰੇ। ਕਹਿੰਦੇ ਹਾਥੀ ਦੇ ਸਿਰ ਤੇ ਮਹਾਵਤ ਦਾ ਕੁੰਡਾ, ਉਹਦੇ ਇਸ਼ਾਰੇ ਨਾਲ ਚੱਲਦਾ ਫਿਰ ਹਾਥੀ। ਜਿਹੜੇ ਗੁਰਸਿੱਖ ਨੇ ਆਪਣੇ ਗੁਰੂ ਦੇ ਇਸ਼ਾਰੇ ਨਾਲ ਚੱਲਦੇ। ਇਉਂ ਗੁਰਮੁਖ ਆਪ ਨਵਾਰੀ ਹੈ, ਸਭ ਰਾਜ ਸ੍ਰਿਸ਼ਟ ਕਾਲੇ। ਜਿਹੜੇ ਗੁਰਮੁਖ ਨੇ ਸੇਵਾ ਕਰਕੇ ਲਾਹਾ ਪ੍ਰਾਪਤ ਕਰ ਲੈਂਦੇ। ਸਤਿਗੁਰ ਦੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਮੇ ਵੇਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਮੇ ਵੇਚੋਂ ਜਾਏ, ਹਮੇ ਵੇਚੋਂ ਜਾਏ, ਹਮੇ ਵੇਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕਹਿੰਦੇ ਨੇ ਸਿਆਣਪਾਂ ਛੱਡ ਦੇ, ਤੂੰ ਆਪਣੀਆਂ ਸਿਆਣਪਾਂ ਮਨ ਦੀਆਂ ਛੱਡ, ਤੂੰ ਗੁਰੂ ਦੀ ਮਤ ਲੈ। ਗੁਰ ਕੀ ਮਤ ਤੋਂ ਲਹਿ ਇਆਣੇ, ਭਗਤ ਬਿਨਾ ਬਹੁ ਦੂਬੇ ਸਿਆਣੇ। ਸਗਲ ਸਿਆਣਪ ਛੱਡ, ਸਗਲ ਸਿਆਣਪ ਛੱਡ, ਕਰ ਸੇਵਾ ਸੇਵਕ ਸਾਜ। ਤੂੰ ਸਾਰੀਆਂ ਸਿਆਣਪਾਂ ਛੱਡ ਦੇ, ਤੂੰ ਕੀ ਕਰ, ਆਪਣਾ ਆਪ ਸਗਲ ਮਿਟਾ। ਜਿਹੜੇ ਕਹਿ ਦਿੰਦੇ ਨਾ, ਮਹਾਰਾਜ ਮਤ ਮੇਰੀ ਥੋੜ੍ਹੀ ਹੈ, ਆਪ ਹੀ ਕਿਰਪਾ ਕਰਕੇ ਸੇਵਾ ਕਰਵਾ ਲਿਓ, ਮੇਰੀ ਮਤ ਬੜੀ ਥੋੜ੍ਹੀ। ਮਹਾਰਾਜ ਕਹਿੰਦੇ ਨੇ ਤੂੰ ਆਪਣਾ ਆਪ ਮਿਟਾ ਦੇ, ਆਪਣੀਆਂ ਸਿਆਣਪਾਂ ਛੱਡ ਦੇ, ਆਪਣਾ ਆਪ ਸਗਲ ਮਿਟਾਏ, ਮਨ ਚਿੰਦੇ ਸੇਈ ਫਲ ਪਾਏ। ਮਨ ਚਿੰਦੇ ਸੇਈ ਫਲ ਪਾਏ, ਉਹੀ ਫਲ ਪਾਉਂਦੇ ਜਿਹੜਾ ਆਪਣਾ ਆਪ ਗਵਾ ਦਿੰਦੇ। ਕਹਿੰਦੇ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਦਿਨ ਸੋਟਾਂ ਮਾਰ ਕੇ ਕਹਿੰਦੇ ਨੇ ਦੂਰ ਚਲੇ ਜਾ, ਸਾਡੇ ਤੋਂ ਦੂਰ ਚਲੇ ਜਾ। ਭਾਈ ਲਹਿਣਾ ਜੀ ਦੂਰ ਚਲੇ ਗਏ, ਕੁਛ ਸਮੇਂ ਬਾਅਦ ਫਿਰ ਮੁੜ ਕੇ ਆ ਗਏ।
ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ ਫਿਰ ਮੁੜ ਆਏ। ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਨਾਨਕ ਪਾਤਸ਼ਾਹ ਜੀ ਉਹ ਜਾਂਦੇ ਨੇ ਜਿਨ੍ਹਾਂ ਦਾ ਕੋਈ ਘਰ ਹੁੰਦਾ, ਮੇਰਾ ਤੇ ਘਰ ਹੀ ਆਪ ਜੀ ਦੇ ਚਰਨਾਂ ਵਿੱਚ ਹੈ, ਮੈਂ ਕਿੱਥੇ ਜਾਣਾ, ਮੇਰਾ ਸਤਿਗੁਰ ਟਿਕਾਣਾ ਹੀ ਕੋਈ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰਾ ਘਰ ਕੋਈ ਨਹੀਂ ਹੈਗਾ, ਅਸੀਂ ਇਹ ਜੋਤ ਘਰ ਵਿੱਚ ਟਿਕਾਉਣ ਲਈ ਲੱਭਦੇ ਪਏ ਹਾਂ। ਕੋ ਸਤਨਾਮ ਸ਼੍ਰੀ ਵਾਹਿਗੁਰੂ। ਸਾਨੂੰ ਉਹ ਘਰ ਨਹੀਂ ਲੱਭਦਾ ਜਿਹਦੇ ਵਿੱਚ ਇਹ ਜੋਤ ਟਿਕਾ ਦਈਏ। ਗੁਰੂ ਨਾਨਕ ਪਾਤਸ਼ਾਹ ਨੂੰ ਸਾਰਿਆਂ ਨੇ ਮੱਥੇ ਟੇਕੇ ਨੇ, ਨਮਸਕਾਰਾਂ ਕੀਤੀਆਂ ਨੇ, ਪਰ ਸੇਵਾ ਦਾ ਫਲ ਹੈ ਭਾਈ ਲਹਿਣੇ ਨੂੰ ਗੁਰੂ ਨਾਨਕ ਪਾਤਸ਼ਾਹ ਮੱਥੇ ਟੇਕਦੇ ਨੇ ਤੇ ਪਰਿਕਰਮਾ ਕਰਦੇ ਨੇ ਤੇ ਦੂਸਰੇ ਗੁਰੂ ਨਾਨਕ ਹੀ ਬਣਾ ਦਿੱਤੇ। ਦੂਸਰੇ ਗੁਰੂ ਨਾਨਕ ਪਾਤਸ਼ਾਹ ਸੇਵਕ ਲਾਇਓ ਆਪਣੀ ਸੇਵਾ, ਸੇਵਕ ਲਾਇਓ ਆਪਣੀ ਸੇਵਾ, ਅੰਮ੍ਰਿਤ ਨਾਮ ਦਿਓ ਮੁਖ ਦੇਵ, ਸਗਲੀ ਚਿੰਤਾ ਆਪ ਨਿਵਾਰੀ। ਸਤਿਗੁਰ ਸਾਡੀਆਂ ਚਿੰਤਾ ਲਾਉਂਦੇ ਨੇ, ਪਰ ਜੇ ਸੇਵਾ ਕਰਦਿਆਂ ਧਿਆਨ ਫਿਰ ਕੰਮਾਂ ਵਿੱਚ ਹੈ ਵੀ ਸਾਡੇ ਕਾਰਜ ਨਾ ਵਿਗੜ ਜਾਣ। ਸਤਿਗੁਰ ਕਾਰਜ ਸਵਾਰਦੇ, ਸਾਡੀਆਂ ਚਿੰਤਾ ਲਾਉਂਦੇ, ਚਿੰਤਾ ਹੀ ਤੇ ਚਿਤਾ ਹੈ, ਸਤਿਗੁਰ ਸਾਡੇ ਕਾਰਜ ਕਰਦੇ ਨੇ। ਜਦੋਂ ਉਹਨਾਂ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਦੇ ਹਾਂ, ਧਿਆਨ ਕਰਦੇ ਹਾਂ, ਸਤਿਗੁਰ ਸਾਡੇ ਕਾਰਜ ਸਾਰੇ ਕਰਦੇ। ਸਗਲੀ ਚਿੰਤਾ ਆਪ ਨਵਾਰੀ, ਤਿਸ ਗੁਰ ਕੋ ਹਾਂ ਸਦ ਬਲਹਾਰੀ। ਐਸਿਆਂ ਗੁਰਾਂ ਤੋਂ ਬਲਹਾਰ ਜਾਈ ਜਿਹੜੇ ਸਾਡੇ ਚਿੰਤਾ ਲਾ ਦਿੰਦੇ ਨੇ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵੇਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵੇਚੋਂ ਜਾਏ, ਹਉਮੈ ਵੇਚੋਂ ਜਾਏ, ਹਉਮੈ ਵੇਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।